अस्सलाम वालेकुम जी, की हाल चाल है सारे वीर भरावां दा? ठीक ठाक? उम्मीद करदा मेरे सारे वीर भाई ठीक ठाक होणगे। तुसीं देख रहे हो मेरा चैनल, यूट्यूब चैनल शाजी सील एंड केयर। ते वीर जी, वीडियो का आगाज़ करने तो पहले मेरे चैनल नूं लाइक करो, सबसक्राइब करो और वीडियो अच्छी लग्या करे तो शेयर भी करा करो। अच्छा वीर जी, अज दा अपना चैनल है सॉरी माजरत, अज दा अपना टॉपिक है भरा जी कि जानवर जेह्ड़े ने ਜਦੋਂ ਲੜਾਈ ਕਰਦੇ ਨੇ ਅਕਸਰ ਗਾਤ ਉਹਨਾਂ ਦਾ ਸਾਂਸ ਫੁੱਲ ਜਾਂਦੀ ਹੈ, ਮੂੰਹ ਖੋਲ ਖੋਲ ਕੇ ਖਾ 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 ਕਰਕੇ ਸਾਹ ਲੈਂਦੇ ਨੇ, ਸਾਂਸ ਨਹੀਂ ਰਲਦੀ। ਯਾਨੀ ਕਹਿੰਦੇ ਨੇ, ਉਹ ਕਹਿੰਦੇ ਨੇ ਦਮ ਉਖੜ ਗਿਆ, ਠੀਕ ਹੋ ਗਿਆ, ਦਮ ਉਖੜ ਜਾਣਾ ਕਹਿ ਦੇਣਾ, ਜਾਂ ਕਿਸੇ ਮੁਰਗੇ ਨੂੰ ਕਹਿ ਦੇਣਾ ਜੀ ਆ ਮੁਰਗਾ ਡੌਂ ਕਰਨ ਲੱਗ ਪਿਆ, ਡੌਂ ਕਰਕੇ ਭੱਜ ਗਿਆ ਜੀ, ਠੀਕ ਹੈ। ਮੁਰਗੇ ਦਾ ਮੂੰਹ ਖੁੱਲ ਜਾਂਦਾ, ਮੁਰਗੇ ਦੇ ਆਪਣੀ ਸਾਂਸ ਤੇ ਕੰਟਰੋਲ ਹੀ ਨਹੀਂ ਰਹਿੰਦਾ, ਮੁਰਗਾ ਕਿਸੇ ਠੰਡੀ ਸਾਈਡ ਵੱਲ ਜਾ ਕੇ ਬੈਠ ਜਾਂਦਾ। ਯਾਨੀ ਕਿ ਇਸ ਚੀਜ਼ ਨੂੰ ਕਹਿੰਦੇ ਨੇ ਡੌਂ ਕਰਕੇ ਭੱਜ ਜਾਣਾ, ਠੀਕ ਹੈ। ਇਹ ਕਿਉਂ ਕਰਦੇ ਨੇ, ਕੀ ਵਜ੍ਹਾ ਹੁੰਦੀ ਹੈ, ਇਹਨਾਂ ਦੀ ਵਜੂਹਾਤ ਕੀ ਨੇ, ਠੀਕ ਹੈ। ਡੌਂ ਕਰਨ ਵਾਲੇ ਮੁਰਗੇ ਦੇ ਨੁਕਸਾਨਾਤ ਬਹੁਤ ਜ਼ਿਆਦਾ ਨੇ, ਉਹ ਵੀ ਤੁਹਾਨੂੰ ਦੱਸਾਂਗਾ। ਉਸ ਤੋਂ ਬਾਅਦ ਇਹਨਾਂ ਦੀ ਵਜ੍ਹਾ ਕੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਇਹਨਾਂ ਦਾ ਇਲਾਜ ਵੀ ਤੁਹਾਨੂੰ ਮੈਂ ਦੱਸਾਂਗਾ। ਇਲਾਜ ਇੱਕ ਨਹੀਂ ਦੱਸਾਂਗਾ, ਦੋ ਤਿੰਨ ਦੱਸਾਂਗਾ। ਅੱਗੋਂ ਕਰਨਾ ਨਾ ਕਰਨਾ ਤੁਹਾਡੇ ਆਪਣੇ ਹੱਥ ਹੈ। ਖਾਸ ਕਰ ਅੱਗੋਂ ਗਰਮੀ ਆ ਰਹੀ ਹੈ ਤੇ ਬਹੁਤ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ, ਤੇ ਮੈਂ ਲਾਜ਼ਮੀ ਵੀਰਾਂ ਭਾਈਆਂ ਨਾਲ ਸ਼ੇਅਰ ਕਰਾਂਗਾ। ਕਿਉਂਕਿ ਮਲਕ ਫੈਸਲ ਸਾਹਿਬ ਨੇ, ਠੀਕ ਹੈ, ਫੈਸਲਾਬਾਦ ਤੋਂ, ਉਹ ਭਾਈ ਹੋਰਾਂ ਨੇ ਮੈਨੂੰ WhatsApp ਤੇ ਮੈਸੇਜ ਕੀਤਾ ਸੀ, ਉਹਨਾਂ ਨੇ ਪੁੱਛਿਆ, ਮੈਂ ਉਹਨਾਂ ਦੇ ਵਾਸਤੇ ਵੀਡੀਓ ਬਣਾ ਰਿਹਾ। ਫੈਸਲ ਭਾਈ ਨੋਟ ਕਰ ਲਓ ਜੀ, ਚੈੱਕ ਕਰ ਲਓ। ਤੇ ਇਹ ਵਜੂਹਾਤ ਕੀ ਨੇ, ਸਭ ਤੋਂ ਪਹਿਲੇ ਆਪਾਂ ਇਹਨਾਂ ਲਾਉਂਦੇ ਹਾਂ। ਵੀਰ ਜੀ, ਜਿਹੜੇ ਪਰਿੰਦੇ ਤੁਸੀਂ ਉਹਨਾਂ ਨੂੰ ਗਰਮ ਖੁਰਾਕ ਦੇ ਰਹੇ ਹੋ, ਗਰਮ ਅੰਡੇ ਦੇ ਰਹੇ ਹੋ, ਠੀਕ ਹੈ। ਉਹਨਾਂ ਨੂੰ ਰਾਤ ਟਾਈਮ ਗਰਮੀਆਂ ਦੇ ਮੌਸਮ ਦੇ ਮਗਰ ਤੁਸੀਂ ਉਹਨਾਂ ਨੂੰ ਸੁਬਹ ਤਪਣੀ ਕਰਵਾਉਣੀ ਹੈ, ਤੇ ਤੁਸੀਂ ਕਿਉਂ ਅਵਲ ਤੇ ਗਰਮੀਆਂ ਆ ਜਾਣ ਤਾਂ ਪਰਿੰਦਿਆਂ ਨੂੰ ਰਿਲੈਕਸ ਕਰ ਦੇਣਾ ਚਾਹੀਦਾ, ਕਦੀ ਲੜਾਉਣਾ ਨਹੀਂ ਚਾਹੀਦਾ। ਅਗਰ ਲੜਾ ਵੀ ਲਓ ਤਾਂ ਕੋਈ ਵੱਡੀ ਗੱਲ ਨਹੀਂ, ਮਗਰ ਉਹਨਾਂ ਦੇ ਖਾਸ ਡਾਇਟ ਦਾ ਵੀ ਖਿਆਲ ਰੱਖੋ। ਉਹਨਾਂ ਨੂੰ ਉਹ ਚੀਜ਼ਾਂ ਦਿਓ ਜਿਹੜੀਆਂ ਯਾਨੀ ਗਰਮ ਨਾ ਹੋਣ, ਹੀਟ ਅਪ ਨਾ ਹੋਣ, ਉਹਨਾਂ ਦਾ ਜਿਗਰ ਠੰਡਾ ਰਵੇ, ਠੀਕ ਹੈ। ਜਿਸ ਟਾਈਮ ਤੁਹਾਡੇ ਮੁਰਗੇ ਦਾ ਜਿਗਰ ਠੰਡਾ ਰਹੇਗਾ, ਇਨਸ਼ਾਅੱਲਾ ਬਾ ਫਜ਼ਲੇ ਖੁਦਾ, ਹੁਕਮ ਅੱਲਾ ਦੇ ਨਾਲ, ਉਹ ਮੁਰਗਾ ਤੁਹਾਡਾ ਬਿਲਕੁਲ ਰਿਲੈਕਸ ਰਹੇਗਾ, ਬਿਲਕੁਲ ਠੀਕ ਰਹੇਗਾ। ਅੱਛਾ, ਮੈਦਾ ਡਿਸਟਰਬ ਹੋ ਗਿਆ, ਜਿਗਰ ਖਰਾਬ ਹੋ ਗਿਆ, ਇਹ ਇਸ ਚੀਜ਼ਾਂ ਦੇ ਵੱਲ ਇਸ਼ਾਰਾ ਕਰਦਾ ਵਾ ਕਿ ਤੁਹਾਡੇ ਪਰਿੰਦੇ ਨੇ ਮੈਦਾਨ ਦੇ ਵਿੱਚ ਜਾ ਕੇ ਡੌਂ ਕਰ ਜਾਣੀ ਹੈ, ਠੀਕ ਹੈ। ਡੌਂ ਕਰਨਾ ਮਕਸਦ ਹੈ ਕਿ ਯਾਨੀ ਕਿ ਜਦੋਂ ਮੂੰਹ ਖੋਲ ਲੇਗਾ ਨਾ, ਉਹ ਜਦੋਂ ਮੂੰਹ ਸਾਂਸ ਬੇਵਾਰਾ ਲਏਗਾ, ਯਾਨੀ ਕਿ ਜ਼ੋਰ ਨਾ ਉਹ ਆਪਣੇ ਆਪ ਤੇ ਰਵੇਗਾ, ਉਹਦਾ ਮੂੰਹ ਹੀ ਨਹੀਂ ਪੈਣਾ, ਉਹਨੇ ਮਾਰ ਹੀ ਨਹੀਂ ਸਕਣਾ। ਜਦੋਂ ਉਹਨੂੰ ਸਾਂਸ ਆ ਰਿਹਾ, ਉਹ ਇੱਦਾਂ ਇੱਦਾਂ ਕਰਦਾ ਪਿਆ, ਮੂੰਹ ਖੋਲ ਰਿਹਾ ਬਾਰ ਬਾਰ, ਇਸ ਤਰ੍ਹਾਂ ਇਸ ਤਰ੍ਹਾਂ ਕਰਦਾ ਪਿਆ, ਮੈਂ ਚੁਟਕੀ ਜਦੋਂ ਉਹਨੇ ਚੁੰਡੀ ਪਾਣੀ ਅਗਲੇ ਮੁਰਗੇ ਨੂੰ, ਤੇ ਉਹਦਾ ਸਾਂਸ ਤੇ ਕਾਬੂ ਚ ਉਹਨੇ ਫਿਰ ਖੁੱਲ ਜਾਣਾ ਹੈ। ਯਾਨੀ ਕਿ ਉਹਨੇ ਆਪਣੀ ਗ੍ਰਿਪ ਛੋੜ ਦੇਣੀ ਹੈ, ਉਹ ਮੁਰਗੇ ਨਾਲ ਲੜ ਵੀ ਨਹੀਂ ਸਕਦਾ, ਉਹ ਮੁਰਗਾ ਮਾਰ ਵੀ ਨਹੀਂ ਸਕਦਾ। ਅੱਛਾ ਵੀਰ ਜੀ, ਗੱਲ ਹੈ ਵੇ, ਗੱਲ ਹੱਕ ਦੀ, ਸੱਚ ਦੀ। ਹਮੇਸ਼ਾ ਯਾਰ ਦੋਸਤ ਵੀਰ ਭਾਈ ਉਹ ਹੁੰਦਾ ਜਿੰਦਾ ਵੀਡੀਓ, ਅਗਰ ਤੁਸੀਂ ਮੇਰੀ ਵੀਡੀਓ ਦੇਖਣ ਵਾਸਤੇ ਆਉਂਦੇ ਹੋ ਤੇ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਅੱਛੀ ਗੱਲ ਨਹੀਂ ਦੱਸਾਂਗਾ ਤੇ ਮੇਰਾ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ ਹੈ। ਅਗਰ ਵਕਤੀ ਤੌਰ ਤੇ ਪਹਿਲੇ ਮੁਰਗਾ ਤੁਹਾਡਾ ਕੰਮ ਨਹੀਂ ਕਰਦਾ ਸੀ, ਵਕਤੀ ਤੌਰ ਤੇ ਹੋ ਗਿਆ, ਤੁਸੀਂ ਕੁਛ ਬੰਦੇ ਕੁਛ ਉਸਤਾਦੀ ਰਾਤ ਟਾਈਮ ਬੰਦੇ ਕਰ ਦਿੰਦੇ ਨੇ ਕਿ ਸੁਬਹ ਤਪਾਣਾ ਜੀ ਮੇਰਾ ਮੁਰਗਾ ਮਾਰ ਦੇਵੇ, ਏਦਾਂ ਕਰਦੇ ਉਹਦਾ ਕਰਦੇ ਹੋ, ਯਾਰ ਗੱਲ ਇਹ ਨਹੀਂ ਹੈ। ਹਮੇਸ਼ਾ ਆਪਣੇ ਮੁਰਗੇ ਨੂੰ ਇਤਦਾਲ ਪਸੰਦ ਰੱਖੋ। ਜਦੋਂ ਜਿਸ ਟਾਈਮ ਤੁਹਾਡਾ ਮੁਰਗਾ ਇਤਦਾਲ ਚ ਰਹੇਗਾ, ਇਨਸ਼ਾਅੱਲਾ ਹੁਕਮ ਅੱਲਾ ਪਾਕ ਦੇ ਨਾਲ ਤੁਹਾਡਾ ਮੁਰਗਾ ਹੀ ਜਿੱਤੇਗਾ। ਅੱਛਾ, ਹੁਣ ਮੈਂ ਤੁਹਾਨੂੰ ਦੱਸ ਰਿਹਾ, ਇਹਨਾਂ ਦੀ ਵਜੂਹਾਤ ਦੱਸ ਦਿੱਤੀਆਂ ਨੇ ਕਿ ਗਰਮ ਖੁਰਾਕ ਦੇ ਦੇਣਾ, ਗਰਮ ਚੀਜ਼ਾਂ ਦੇ ਦੇਣਾ, ਉਹਨੂੰ ਮੁਰਗੇ ਨੂੰ ਜ਼ਿਆਦਾ ਗਰਮ ਕਰ ਦੇਣਾ, ਠੀਕ ਹੈ। ਇਹ ਵਜ੍ਹਾ ਹੁੰਦੀ ਹੈ ਕਿ ਮੁਰਗੇ ਦਾ ਸਾਂਸ ਫੁੱਲ ਜਾਂਦਾ ਹੈ। ਅੱਛਾ, ਅਗਰ ਪਹਿਲੇ ਤੁਹਾਡਾ ਮੁਰਗਾ ਬਿਲਕੁਲ ਠੀਕ ਲੜਦਾ ਹੈ, ਦੁਬਾਰਾ ਹੁਣ ਯਕਦਮ ਇਹਨੇ ਇਹ ਕੰਮ ਕੀਤਾ, ਤੁਸੀਂ ਇਹ ਕੰਮ ਕਰੋ ਕਿ ਮੁਰਗੇ ਆਪਣੇ ਨੂੰ ਵਕਤੀ ਤੌਰ ਤੇ ਗਲੂਕੋਸ ਲੈ ਲਓ, ਗਲੂਕੋਸ ਜਿਹਨਾਂ ਨੂੰ ਅੰਗੂਰਾਂ ਦੀ ਖੰਡ ਵੀ ਪੰਜਾਬੀ ਚ ਕਿਹਾ ਜਾਂਦਾ ਹੈ, ਉਹ ਲੈ ਕੇ ਉਹਦੀ ਚੁਟਕੀ ਇੱਕ ਬਣਾ ਲਓ, ਉਹ ਉਹਦੇ ਮੁਰਗੇ ਦਾ ਮੂੰਹ ਖੋਲੋ, ਤਾਲੂ ਦੇ ਵਿੱਚ ਦੇ ਦਿਓ, ਅੰਦਰ ਬਾਹਰ ਤਾਲੂ ਨਾਲ ਦੇ ਕੇ ਨਾ ਅੰਗੂਠੇ ਨਾਲ ਉਹਨੂੰ ਦੱਬ ਦਿਓ, ਯਾਨੀ ਕਿ ਦਬਾਈ ਰੱਖੋ, ਜ਼ਿਆਦਾ ਜ਼ੋਰ ਨਾਲ ਨਹੀਂ, ਯਾਨੀ ਕਿ ਨੋਰਮਲ ਦਬਾਈ ਰੱਖੋ, ਮੁਰਗੇ ਨੂੰ ਪਕੜ ਕੇ ਰੱਖੋ, ਉਹਨੂੰ ਦਬਾਈ ਰੱਖਣਾ, ਠੀਕ ਹੈ। ਉਸ ਤੋਂ ਬਾਅਦ ਮੁਰਗੇ ਦੇ ਪਿਛਲੀ ਸਾਈਡ ਪੁਛਲ ਚੁੱਕੋ, ਥੱਲੜੇ ਜਗ੍ਹਾ ਦੇ ਵਿੱਚ ਉਹਦੇ ਪਿੱਛੇ ਫੁਹਾਰ ਮਾਰੋ, ਮੁਰਗੇ ਦੇ ਸੀਨੇ ਤੇ ਹਲਕੀ ਜਿਹੀ ਫੁਹਾਰ ਮਾਰੋ, ਪਰਾਂ ਦੇ ਨੀਚੇ ਫੁਹਾਰ ਮਾਰੋ, ਠੀਕ ਹੈ। ਮੂੰਹ ਆਪਣੇ ਦੇ ਵਿੱਚ ਪਾਣੀ ਪਾ ਲਓ, ਪਾਣੀ ਪਾ ਕੇ ਮੁਰਗੇ ਨੂੰ ਤਕਰੀਬਨ ਇਤਨਾ ਫਾਸਲਾ ਰੱਖੋ, ਉਹਨੂੰ ਇਸ ਤਰ੍ਹਾਂ ਕਰਕੇ ਨਜ਼ਰ ਆਉਂਦਾ ਹੋਏਗਾ, ਇਸ ਤਰ੍ਹਾਂ ਫੁਹਾਰ ਮਾਰੋ,
ਉਹਨੂੰ ਪਾਣੀ ਦੀ ਫੁਹਾਰ ਮਾਰੋ। ਠੀਕ ਹੋ ਗਿਆ। ਬਾਅਦ ਦੇ ਵਿੱਚ ਉਹਨੂੰ ਮੁਰਗੇ ਨੂੰ ਇਤਨੀ ਦੂਰ ਰੱਖ ਕੇ ਉਹਦੇ ਕੰਨਾਂ ਦੇ ਉੱਤੇ ਹੱਥ ਰੱਖ ਲੈਣਾ। ਮੁਰਗੇ ਦੀ ਜਿਸ ਫੁਹਾਰ ਮਾਰਨੀ ਕੰਨਾਂ ਦੇ ਉੱਪਰ ਹੱਥ ਰੱਖ ਲੈਣਾ। ਕੰਨਾਂ ਇਹ ਦੋਨੇ ਕੰਨਾਂ ਦੇ ਵਿੱਚ ਇਸ ਤਰ੍ਹਾਂ ਕਰਕੇ ਹੱਥ ਰੱਖ ਲਓ। ਠੀਕ ਹੈ। ਕੰਨਾਂ ਦੇ ਵਿੱਚ ਖਾਸ ਖਿਆਲ ਰੱਖਣਾ ਕੰਨਾਂ ਦੇ ਵਿੱਚ ਪਾਣੀ ਵੀ ਨਾ ਜਾਵੇ ਤੇ ਤੁਸੀਂ ਉਹਨੂੰ ਯਾਨੀ ਕਿ ਸਿੱਕਾ ਮਾਰਦੇ ਪਿਓ, ਫੂਕਾ ਮਾਰਦੇ ਪਿਓ, ਕੰਨ ਦੇ ਵਿੱਚ ਵੀ ਨਾ ਫੂਕ ਜਾਵੇ। ਅੱਛਾ, ਮੁਰਗੇ ਦੇ ਕੰਨਾਂ ਤੇ ਹੱਥ ਰੱਖ ਲਿਆ, ਇਤਨਾ ਸਫਰ ਹੈ। ਹੱਥ ਬਾਹਰ ਰੱਖ ਲਿਆ, ਪਾਣੀ ਵਾਲਾ ਮੂੰਹ ਤੁਹਾਡਾ। ਠੀਕ ਹੈ। ਮੂੰਹ ਕਿੰਨਾ ਤੁਸੀਂ ਇਸ ਤਰ੍ਹਾਂ ਮਿੱਠੇ ਮੂੰਹ ਨਾਲ, ਠੰਡੇ ਮੂੰਹ ਨਾਲ, ਗਰਮ ਨਹੀਂ, ਇਸ ਤਰ੍ਹਾਂ ਕਰਕੇ ਉਹਨੂੰ ਤੁਸੀਂ ਦਿਓ। ਹਵਾ ਮਾਰੋ, ਯਾਨੀ ਕਿ ਹਵਾ ਛੋੜੋ ਉਹਦੇ ਵੱਲ ਨੂੰ। ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ 1 ਤੋਂ 1.5 ਮਿੰਟ ਦੇ ਵਿੱਚ ਤੁਹਾਡਾ ਮੁਰਗਾ ਬਿਲਕੁਲ ਡੌ ਖਤਮ ਕਰ ਜਾਏਗਾ। ਉਹਨੂੰ ਖਮੀਰਾ ਮਰਵਾਰੀ ਲੈ ਕੇ, ਠੀਕ ਹੈ, ਉਹ ਕਿਨੇ ਇੱਕ ਚਾਂਦੀ ਦਾ ਵਰਕ ਲਗਾਓ, ਚਾਂਦੀ ਦਾ ਵਰਕ ਲਗਾ ਕੇ ਉਹਨੂੰ ਦੇ ਦਿਓ। ਮੁਰਗਾ ਤੁਹਾਡਾ ਇਤਦਾਲ ਚ ਇਨਸ਼ਾਅੱਲਾ ਆ ਜਾਏਗਾ। ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੋਏਗੀ। ਬਿਲਕੁਲ ਹੁਕਮ ਅੱਲਾ ਦੇ ਨਾਲ ਬਿਲਕੁਲ ਫਿੱਟ ਹੋ ਜਾਏਗਾ। ਅਗਰ ਮੁਰਗਾ ਜ਼ਿਆਦਾ ਦੇਰ ਤੋਂ ਕਰਦਾ ਆਂਦਾ ਪਿਆ ਵੇ, ਬਹੁਤ ਜ਼ਿਆਦਾ ਦੇਰ ਤੋਂ ਕਰਦਾ ਆਂਦਾ ਪਿਆ ਵੇ, ਠੀਕ ਹੈ, ਫਿਰ ਤੁਸੀਂ ਉੱਥੋਂ ਜਾਓ ਮੈਡੀਕਲ ਸਟੋਰ ਤੇ ਇਨਸਾਨਾਂ ਵਾਲੇ ਤੇ ਉੱਥੋਂ ਲੀਵ 52 ਟੈਬਲੇਟਸ ਲੈ ਲਓ। ਲੀਵ 52 ਟੈਬਲੇਟਸ, ਉਹ ਟੈਬਲੇਟਸ ਦਿਓ ਮੁਰਗੇ ਨੂੰ। ਠੀਕ ਹੈ। ਇਹ ਅੱਧੀ ਇੱਕ ਟੈਬਲੇਟ ਦੇ 4 ਹਿੱਸੇ ਕਰ ਲੈਣੇ ਡੇਲੀ। ਸ਼ਾਮ ਦੇ ਟਾਈਮ ਇੱਕ ਹਿੱਸਾ ਦੇ ਦਿਆ ਕਰਨਾ। ਅੱਛਾ, ਉਹਨੂੰ ਟੈਬਲੇਟ ਦਿਓਗੇ ਇਨਸ਼ਾਅੱਲਾ ਅੱਲਾ ਪਾਕ ਦੇ ਹੁਕਮ ਨਾਲ ਠੀਕ ਹੋ ਜਾਏਗਾ। ਅਗਰ ਉਹ ਵੀ ਨਹੀਂ ਕਰ ਸਕਦੇ 1 ਕਿਲੋ ਦਹੀਂ ਲੈ ਲਓ। 1 ਕਿਲੋ ਨਹੀਂ ਅਫੋਰਡ ਕਰ ਸਕਦੇ, ਅੱਧਾ ਕਿਲੋ ਲੈ ਲਓ। ਅੱਧਾ ਕਿਲੋ ਬਣੇਗਾ ਤਾਂ ਥੋੜਾ 1 ਕਿਲੋ ਦਹੀਂ ਲੈ ਲਓ। ਹੋਵੇ ਜੇ ਖਾਲਸ ਘਰ ਦਾ ਹੋਵੇ, ਮੱਝ ਦਾ ਹੋਵੇ, ਫਿਰ ਤਾਂ ਕਿਆ ਹੀ ਬਾਤ। ਉਹਨੂੰ ਰਾਤ ਦੇ ਟਾਈਮ ਮਲਮਲ ਦੇ ਕੱਪੜੇ 'ਚ ਦਹੀਂ ਨੂੰ ਪਾ ਦੇਣਾ। ਪਾ ਕੇ ਉਹਨੂੰ ਚੰਗੀ ਤਰ੍ਹਾਂ ਬੰਨ੍ਹ ਕੇ ਨਾ, ਠੀਕ ਹੈ, ਉਹਨੂੰ ਘੁੱਟਣਾ ਨਹੀਂ ਖਾਸ ਗੱਲ ਹੈ। ਉਹਨੂੰ ਬੰਨ੍ਹ ਕੇ ਉਹਨੂੰ ਗੰਢ ਮਾਰਨੀ, ਗੰਢ ਮਾਰ ਕੇ ਕਿਸੇ ਤਾਰ ਨਾਲ ਲਟਕਾ ਦਿਓ। ਸਾਰੀ ਰਾਤ ਉਹ ਉਹਦੇ ਨਾਲ ਲਟਕਿਆ ਰਹੇ। ਠੀਕ ਹੋ ਗਿਆ ਜੀ। ਉਹ ਉਹਦੇ ਨਾਲ ਲਟਕਿਆ ਰਹੇ। ਉਹ ਸੁਬਾਹ ਹੁੰਦੇ ਨੂੰ ਪਾਣੀ ਉਹਦਾ ਨੁੱਚੜ ਜਾਏਗਾ, ਜਿਹੜਾ ਫੋਕ ਬਚ ਜਾਏਗਾ ਉਹਨੂੰ ਤੁਸੀਂ ਰੱਖ ਲੈਣਾ ਕੋਲ ਆਪਣੇ। ਠੀਕ ਹੈ। ਉਹਦੇ ਵਿੱਚ ਤੁਸੀਂ ਆਂਵਲਾ ਮਿਲੇਗਾ, ਆਂਵਲਾ, ਠੀਕ ਹੈ। ਉਸ ਤੋਂ ਬਾਅਦ ਅਨਾਰ ਦਾਣਾ, ਇਹ ਦੋਨੇ ਚੀਜ਼ਾਂ ਨੂੰ ਲੈ ਕੇ ਕੁੱਟ ਕੇ ਰੱਖ ਲੈਣਾ ਆਪਦੇ ਕੋਲ। ਕੁੱਟ ਕੇ ਇਹ ਜਿਹੜੀਆਂ ਉਹਦੇ ਵਿੱਚ ਚੀਜ਼ਾਂ ਮਿਲਾ ਲੈਣੀਆਂ ਨੇ, ਜਿਹੜਾ ਦਹੀਂ ਦਾ ਫੋਕ ਮਿਲੇਗਾ, ਪਨੀਰ ਬਚੇਗਾ, ਉਹਦੇ ਵਿੱਚ ਪਾ ਕੇ ਰੱਖ ਲੈਣਾ, ਮਿਲਾ ਕੇ ਰੱਖ ਲੈਣੀਆਂ। ਉਹ ਤੁਸੀਂ ਡੇਲੀ ਸ਼ਾਮ ਦੇ ਟਾਈਮ ਮੁਰਗੇ ਨੂੰ ਇੱਕ ਇਤਨੀ 2 ਇੰਚ ਦੀ ਬੱਤੀ ਜਿਹੜੀ ਹੈ ਗੋਲੀਆਂ ਬਣਾ ਕੇ ਰੱਖ ਲੈਣੀਆਂ ਨੇ। ਉਹ 2 ਇੰਚ ਦੀ ਬੱਤੀ ਡੇਲੀ ਸ਼ਾਮ ਦੇ ਟਾਈਮ ਮੁਰਗੇ ਨੂੰ ਦੇ ਦਿਆ ਕਰਨੀ। ਇੱਕ ਸੁਬਹ ਇੱਕ ਸ਼ਾਮ, ਇੱਕ ਸੁਬਹ ਇੱਕ ਸ਼ਾਮ। ਹੁਕਮ ਅੱਲਾ ਪਾਕ ਦੇ ਨਾਲ ਵੀਰ ਜੀ। ਇਹੋ ਜਿਹੀਆਂ ਗੱਲਾਂ ਤੁਹਾਨੂੰ ਨਾ ਕੋਈ ਦੱਸੇਗਾ, ਨਾ ਅੱਜ ਦੇ ਦਿਨ ਤੱਕ ਕਿਸੇ ਨੇ YouTube ਚੈਨਲ ਤੇ ਇਹੋ ਜਿਹੀਆਂ ਗੱਲਾਂ ਦੱਸੀਆਂ ਹੋਣਗੀਆਂ। ਇਹ ਮੈਂ ਇਨਸ਼ਾਅੱਲਾ ਅੱਲਾ ਪਾਕ ਦੇ ਹੁਕਮ ਦੇ ਨਾਲ, ਕੁਛ ਦੋਸਤ ਅਹਿਬਾਬ ਚੈਨਲ ਜਿਨ੍ਹਾਂ ਦੇ ਹੈ ਨੇ, ਉਹ ਬਹੁਤ ਅੱਛੇ ਤਰੀਕੇ ਨਾਲ ਲੋਕਾਂ ਨੂੰ ਗਾਈਡ ਕਰਦੇ ਨੇ। ਮਗਰ ਵੀਰ ਜੀ ਮੈਂ ਤੁਹਾਨੂੰ ਖੁੱਲ੍ਹ ਕੇ ਗੱਲ ਦੱਸਦਾ ਵਾਂ। ਮੇਰਾ ਦੱਸਣ ਦਾ ਮਕਸਦ ਇਹ ਹੁੰਦਾ ਵੇ ਕਿ ਤੁਹਾਡਾ ਕੋਈ ਫਾਇਦਾ ਹੀ ਹੋਵੇ, ਕੋਈ ਨੁਕਸਾਨ ਨਾ ਹੋਵੇ। ਠੀਕ ਹੈ। ਪਿਛਲੇ ਵੀਡੀਓ ਦੇ ਮੈਂ ਤੁਹਾਨੂੰ ਗਾਲਾ ਪਾਣੀ ਵੀ ਦੱਸਿਆ। ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸ ਦਿੱਤਾ ਕਿ ਜਿਹੜਾ ਮੁਰਗਾ ਡੌਂ ਕਰਦਾ ਹੋਵੇ, ਸਾਂਸ ਫੁੱਲ ਜਾਂਦੀ ਹੋਵੇ, ਉਹਨੂੰ ਕੀ ਕਰਨਾ ਚਾਹੀਦਾ, ਇਹ ਵੀ ਤੁਹਾਨੂੰ ਦੱਸ ਦਿੱਤਾ, ਇਲਾਜ ਦੱਸ ਦਿੱਤਾ। ਹੁਣ ਇਹ ਵੇ ਕਿ ਤੁਸੀਂ ਇਲਾਜ ਖੁਦ ਕਰਨਾ, ਤਰੀਕਾਕਾਰ ਤੁਹਾਨੂੰ ਦੱਸ ਦਿੱਤਾ ਹੈ ਵੀਰ ਜੀ। ਜੋ ਨੈਕਸਟ ਵੀਡੀਓ ਇਨਸ਼ਾਅੱਲਾ ਮੈਂ ਬਹੁਤ ਜਲਦ ਬਣਾਵਾਂਗਾ। ਇੱਕ ਵੀਡੀਓ ਬਣਾਵਾਂਗਾ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਮੁਰਗੇ ਨੂੰ ਤੁਸੀਂ ਉਹ ਕੀ ਕਰਨਾ ਵੇ, ਖੁਰਾਕ ਕਿਹੜੀ ਦੇਣੀ ਹੈ। ਗਰਮੀ ਦਾ ਮੌਸਮ ਆਉਂਦਾ ਪਿਆ, ਖੁਰਾਕ ਕਿਹੜੀ ਦੇਣੀ ਹੈ। ਠੀਕ ਹੋ ਗਿਆ। ਮੁਰਗੀਆਂ ਜਿਹੜੀਆਂ ਅੰਡਿਆਂ ਤੇ ਬੈਠੀਆਂ ਨੇ, ਬੱਦਲ ਚਮਕਦੇ ਪਏ ਨੇ, ਉਹਨਾਂ ਦਾ ਕੀ ਕਰਨਾ, ਮੈਂ ਇਹਨਾਂ ਤੇ ਹੀ ਵੀਡੀਓ ਬਣਾਵਾਂਗਾ ਲਾਜ਼ਮੀ। ਕਿਸੇ ਕਿਸਮ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਤੁਸੀਂ ਵੀਰ ਜੀ ਮੇਰੇ ਵੀਡੀਓ ਪਸੰਦ ਆਇਆ ਕਰਿਓ ਤੇ ਚੈਨਲ ਨੂੰ ਲਾਈਕ ਕਰਿਓ, ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਔਰ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਆ ਕਰੋ। ਠੀਕ ਹੈ। ਬਾਕੀ ਵੀਡੀਓ ਅੱਛੀ ਲੱਗੇ ਤੇ ਬਾਰ ਕਮ ਅਜ਼ ਕਮ ਜਾਂਦਿਆਂ ਨਾ ਇੱਕ ਸਬਸਕ੍ਰਾਈਬ ਲਾਜ਼ਮੀ ਕਰ ਜਾਇਆ ਕਰੋ। ਇਹ ਤੁਹਾਡਾ ਪਿਆਰ ਹੈ ਸਾਡੇ ਵਾਸਤੇ। ਅਸੀਂ ਆਪਣਾ ਪਿਆਰ ਤੁਹਾਨੂੰ ਵੀਡੀਓ ਦੀ ਸ਼ਕਲ 'ਚ ਦਿੰਦੇ ਹਾਂ, ਤੁਸੀਂ ਆਪਣਾ ਪਿਆਰ ਸਾਨੂੰ ਸਬਸਕ੍ਰਿਪਸ਼ਨ ਦੀ ਸ਼ਕਲ ਦੇ ਵਿੱਚ, ਲਾਈਕ ਔਰ ਸ਼ੇਅਰ ਕਮੈਂਟ ਦੀ ਸ਼ਕਲ 'ਚ ਦਿਆ ਕਰੋ। ਠੀਕ ਹੈ। ਤੇ ਵੀਡੀਓ ਦੇਖ ਕੇ ਖਾਲੀ ਚਲੇ ਨਹੀਂ ਜਾਈਦਾ, ਇਹ ਲਾਜ਼ਮੀ ਕੰਮ ਕਰੀਦਾ ਹੁੰਦਾ। ਨਾ ਕਰਿਆ ਤੇ ਤੁਹਾਡੇ ਮੈਂ ਬੈਲ ਫੜ ਕੇ ਵੀ ਮੈਂ ਕਰ ਦੇਣਾ ਜੀ।
बाकी वीर जी जज़ाकल्लाह फ़ी अमान अल्लाह। अल्लाह पाक सारे वीरां भरावां नूं सलामत रखे और रोज़ेदारो अल्लाह दा नबी दा प्यारो खैर आफियत जियो जी। अल्लाह हाफ़िज़।